विश्ववाद देख रहे दर्शकों का बहुत बहुत स्वागत है। कुल्लड़ पिज़्ज़ा कपल लगातार सोशल मीडिया के उत्ते सुर्खियों के विच बनिया होया है। तुहानू दस दिए कुल्लड़ पिज़्ज़ा कपल कुछ वक्फा पहला कुछ साल पहला इन्हां दी एक वीडियो आई सी, अश्लील वीडियो जिसनों लैके सोशल मीडिया से काफ़ी सेंसेशन फैल गई सी, सनसनी फैल गई सी। इस तो बाद तवक्को यह की जा रही थी कि यह कपल हुण सोशल मीडिया से वीडियो नहीं पावेगा, सोशल मीडिया से उन्ना ज़्यादा एक्टिव नहीं रहेगा, पर इस दे उल्ट इस कपल वालों उस तो बाद होर ज़्यादा सोशल मीडिया से वीडियोज़ पाउणियां शुरू कर दित्तियां। हालांकि यह कपल लगातार सोशल मीडिया से सुर्खियों के विच बनिया रहिंदा है, पर इस तो पहला भी इस कपल नूं लैके कई इस तरह दियां कंट्रोवर्शियल वीडियो सामने आई हैं, जिवें कि कई बार इन्हां दी गुआंढियां दे नाल जिथे इन्हां दी दुकान है कुल्लड़ पिज़्ज़ा दी उत्थे लड़ाई हुई, उस तो बाद भी काफ़ी सुर्खियों के विच जुड़ा रहा। लगातार वीडियोज़ भी ब्लॉग भी यह जुड़ा पाउंदा रहिंदा, लगातार सुर्खियों के विच बनिया होया, खास तौर पर उदों तो जदों तो इस जोड़े की अश्लील वीडियो सामने आई सी। तो हुण एक बार फिर तो यह जोड़ा सुर्खियों के विच है। निहंग सिंघा वालों चेतावनी दी गई है इस जोड़े नूं कि नचण गाउण वालियां वीडियोज़ जिहड़ियां पाउंदे आ इह जोड़ा सोशल मीडिया ते पाउणियां बंद करे, इस तरह पा के उह सिक्खी की बदनामी कर रहे हैं। खास तौर पर पग बन के जदों नचदे ने तां उस दे नाल जिहड़ी है सिक्खी कदरां कीमतां नूं ढा लगदी है। सो निहंग सिंघा वालों वड्डा हंगामा भी किया गया, कुल्लड़ पिज़्ज़ा शॉप ते पहुँच के चेतावनी भी दी गई है। हालांकि उत्थे उस वेले वड्डी गिणती दे विच लोग भी मौजूद सी, पुलिस भी मौजूद सी, जिस वेले निहंग सिंघा वालों चेतावनी दिती गई है। निहंग सिंह ने कहा है कि उन्होंने उम्मीद है कि पुलिस वालों इस मामले को लेकर कार्रवाई की जाएगी। हालांकि यह खुलासा नहीं हुआ कि पुलिस किस आधार पर कुल्लड़ पिज़्ज़ा कपल के खिलाफ कार्रवाई करेगी, क्योंकि लगभग सारी दुनिया ही सोशल मीडिया से वीडियोज़ पाती है। बहुत सारे सोशल मीडिया क्रिएटर्स ने, चाहे वह पंजाब के हो या विदेशों के हो, पग बन के वो सोशल मीडिया से वीडियोज़ पाते हैं। सो असी पक्ष नहीं लेंगे, ना निहंग सिंह का पक्ष ले रहे हैं, ना ही कुल्लड़ पिज़्ज़ा कपल का पक्ष ले रहे हैं, पर अपने आप के मामला निहंग सिंह वालों चेतावनी देने का मामला है। निहंग सिंह वालों सख्त लफ्जों के चेतावनी दी गई है, पुलिस को कार्रवाई करने के लिए कहा गया, यह भी किया गया कि पुलिस कार्रवाई करे, नहीं तो निहंग सिंह वालों इस जोड़े के खिलाफ कार्रवाई की जाएगी। खराब करा अभी पहली गल वेखो, जिन्हें निहंग सिंह आए सानू उन्हां बारे कोई नहीं पता, कौन आया कौन गया, पर अभी तो यह आप जिते आ गए ना फिर वो रिजल्ट जरूर कढ़ी आ। तो मैं अपना नंबर जिहड़ा वो इन्हां नूं पता ही आ, पहली गल सहज रोड़े नूं मेरा वैसे पता ही आ, यूट्यूब तो इंस्टाग्राम तो मेरा नंबर मिल जाता, मेरे नाल करी राबता कर ले चंगी गल आ, ना करूंगा तो सदा भैन ने गाड़ी थोड़ा बैठे रहना जां गोपी ने बैठे रहना। अभी पुछना फिर तुहानूं एक गल याद रखो, जे चमकीले वर्गे कहिंदे हैं ना भी सानू साडी पहुंच तो सुनी दुनिया बड़ी दूर आ, भी सानू किसे ने उंगल ही लाउणी, तो उंगल अगलिया ने उन्हूं भी लाती ही, तो फिर गल इन्हां दी रह गई, जे तो ना टलणगे तो फिर रब जाणदा, रब ही राखा इन्हां दा। बस इन्ना कुछ कहना तो नहीं, अंदर तुसीं गए हो की गलबात हुई अंदर? देखो अंदर ते असीं उहनूं कुड़ी नूं इह गल कहिंदे सी कि उहनूं सद, कहिंदी काहदे वास्ते आए, मैं कहा साडे कोल वीडियो आउंदियां वा बहुत सारियां अश्लील, असीं उहनां बहि के विचार करना चाहुंदे कि उह समझ आवे, चंगी गल आ। लेकिन उह कुड़ी जिहड़ी इस हिसाब नाल ट्रेन कीती गई, उह अपने वाल पुट्टी जांदी आ, अपनी छाती ते हत्थ मारी जांदी, काउंटर पुट्टी जांदी आ, उह कहिंदी सिखां नूं बोलणी तमीज नहीं। उहनां नूं इह नहीं पता वी निहंग सिंघां दे बोले जिहड़े खड़कवें हुंदे आ, उन्होंने खड़कवे होंगे, अं कड़ा कहना भी आप बैठो हम आते हैं उनको बुलाओ हम बात करेंगे, अं कदम बिहार चो आए, अं माझे दे जरनैल आ, साडी मां बोली इदां दी ठेठ बोली आ, भावें जिथे मर्जी चलती है, साडे दे वाच इदां दा खड़ा के आउंदा ते खड़ा के आउणा, ठीक आ, सिधी गल करदे आ, ठोक पजा के जिहड़ा वचन कीता वा ना ही उतों खिसकियां ते ना ही खिसकणा, सिधी गल आ, गंद नहीं अं पैण देना, जे गंद पै गया साडा पंजाब जीण दा कोई हज नहीं हैगा। उहनूं इहो गल कहिंदे आ भी वेख तूं आ साडा छोटा भरा, अपने सिर तों पग ला दे, गंद पाउणा ते जी सदके पा, ते जे पग सिर ते तूं ला के बाहरले मुल्कां जा के वीडियो बना के वायरल करके कहिंदा ना, मैं मुड़ के रो के कहिंदा मैनूं पता नहीं लगा वीडियो लीक हो गई, इदां तुहाडे फोनां दे विच वीडियो आ, तुहाडी मर्जी तों बिना किदां वायरल हो जांदियां, दस्सो मेरे फोन ते जिहड़ियां वीडियो पईआं लोकां दे हजारां केस पए आ, उह क्यों नहीं वायरल हुंदियां, मैं क्यों नहीं लोकां दे वीडियो वायरल कर रहा, मेरी क्यों नहीं हुंदी, तुहाडी क्यों नहीं हुंदी, इन्हां दी विशेष तौर ते क्यों नहीं हुंदी, आईफोन दे विच्चों अपने आप ही कितें वीडियो वायरल हो जांदियां, जिन्ना चिर तुसीं छेड़दे नहीं उन्ना चिर वीडियो वायरल नहीं हुंदी। वीडियो वायरल दा मतलब इहदा सारा कुछ कीता वा पैलिंग नाल, देखो आ जिहड़ा काम आ ना कुल्लड़ पिज़्ज़ा, इहदे तों रोटियां नहीं चलदियां, उत्थे नंगे होके ते जिहड़े पैसे आउंदे आ उहदे उहदे नाल काम चल जांदा, इत्थे किन्ने क बंदे आउंदे तुसीं वेख लो, इत्थे बंदा कदे 500-700 दिन च आउंदा कदे बंदा, बाबा जी अज होया की है इत्थे, देखो असीं उहनूं मिलण वास्ते आए, उहनूं कहना चाहुंदे सी वी काका सिर तों पग ला दे, जे उह कम कर रहे नंगे होके ते सानूं कोई इतराज़ नहीं।
ਬਸ ਸਿਰ ਤੇ ਪੱਗ ਰੱਖ ਕੇ ਜੇ ਕੰਮ ਕਰੇਗਾ ਤੇ ਫਿਰ ਕੰਮ ਪੁੱਠਾ ਜਾ। ਹੁਣ ਕੀ ਤੁਹਾਡੀ ਚੇਤਾਵਨੀ ਕੀ ਹੈ ਜੀ? ਇਹਨਾਂ ਦੀ ਗੱਲ ਹੋਈ ਸੀ ਫੋਨ ਤੇ ਉਹਨਾਂ ਨਾਲ, ਫੋਨ ਨੰਬਰ ਮਿਲਿਆ ਨਹੀਂ ਮੈਨੂੰ। ਮੈਂ ਅੱਜ ਸਵੇਰ ਦੀਆਂ ਕਾਰਵਾਈਆਂ ਜਿੰਨੀਆਂ ਸਾਰੀਆਂ ਤੋਂ ਬਾਅਦ ਮੈਂ ਪ੍ਰਧਾਨ ਜੀ ਉਹਨਾਂ ਨੂੰ ਫੋਨ ਲਾਇਆ। ਕੀ ਨਾਮ ਹੈ ਪ੍ਰਧਾਨ ਜੀ? ਹਰਜਿੰਦਰ ਸਿੰਘ ਜੀ। ਹੋਰ ਪਾਸੇ ਵੀ ਗਏ ਤੁਸੀਂ ਅੱਜ? ਬਿਲਕੁਲ ਜੀ, ਵੇਖੋ ਮੇਰਾ ਇੱਕੋ ਜ਼ਿੰਮੇਵਾਰੀ ਲੱਗੀ ਹੈ, ਮੈਂ ਧੀਆਂ ਭੈਣਾਂ ਦੇ ਜਾਇਜ਼ ਕੋਈ ਧੱਕਾ ਕਰਦਾ, ਉਹਨਾਂ ਧੱਕੇ ਨੂੰ ਰੋਕਣਾ। ਕਈ ਦਾਜ ਕਾਰਨ ਕੁੱਟ ਮਾਰ ਕੇ ਕੱਢ ਦਿੰਦੇ ਆਹੀ ਉਹਨਾਂ ਨੂੰ ਸਾਰੇ। ਅੱਜ ਵੀ ਸਵੇਰ ਦੇ 3-4 ਫੈਸਲੇ ਮੈਂ ਕਰਾ ਕੇ ਫਿਰ ਹੀ ਇੱਧਰ ਨੂੰ ਆਇਆ। ਫਿਰ ਮੈਂ ਪ੍ਰਧਾਨ ਜੀ ਉਹਨਾਂ ਨੂੰ ਫੋਨ ਲਾਇਆ ਕਿ ਮੇਰੇ ਕੋਲ ਐਡਰੈਸ ਨਹੀਂ, ਉਹਨੂੰ ਐਡਰੈਸ ਦਿਓ। ਇਹ ਕਹਿੰਦੇ ਵੀ ਐਡਰੈਸ ਨਹੀਂ, ਅਸੀਂ ਨਾਲ ਚੱਲਾਂਗੇ। ਇਹ ਬੜੀ ਵੱਡੀ ਗੱਲ ਆ ਮੇਰੇ ਵਾਸਤੇ ਕਿ ਭਰਾ ਜਿੱਥੇ ਖੜੇ, ਮੈਂ ਹਰ ਜ਼ਿਲ੍ਹੇ ਦੇ ਵਿੱਚ ਜਿੱਥੇ ਜਾਣਾ ਨਾ ਤੇ 10-20 ਬੰਦੇ ਮਹਾਰਾਜ ਦੀ ਕਿਰਪਾ ਨਾਲ ਉੱਥੇ ਖੜੇ ਮਿਲਦੇ ਮੈਨੂੰ, ਕਿਉਂਕਿ ਪਿਆਰ ਕਰਨ ਵਾਲੇ, ਸੱਚ ਬੋਲਣ ਵਾਲੇ, ਸੱਚ ਤੇ ਖੜਨ ਵਾਲੇ ਅਜੇ ਮੁੱਕੇ ਨਹੀਂ। ਭਾਵੇਂ ਕਿ ਕਈਆਂ ਦੇ ਸਿਰਾਂ ਤੇ ਅੱਜ ਕੇਸ ਨਹੀਂ ਆ, ਲੇਕਿਨ ਉਹਨਾਂ ਦੇ ਅੰਦਰ ਮਰਨ ਮਾਰਨ ਵਾਲਾ ਜਜ਼ਬਾ ਅੱਜ ਵੀ ਹੈ ਸਿੱਖੀ ਦਾ, ਸਿੱਖੀ ਨੂੰ ਪਿਆਰ ਅੱਜ ਵੀ ਕਰਦੇ ਆ। ਹਿੰਦੂ ਭਰਾ ਕਈ ਇੱਦਾਂ ਦੇ ਆ ਵੀ ਉਹਨਾਂ ਸਤਿਕਾਰ ਸ਼ਾਇਦ ਅਸੀਂ ਨਹੀਂ ਪਾਣੀ ਦਾ ਕਰਦੇ ਜਿੰਨਾ ਉਹ ਕਰਦੇ ਆ। ਉਹ ਗੁਰੂ ਘਰ ਜਾਂਦੇ ਆ, ਉਹ ਮਾਣ ਸਤਿਕਾਰ ਪੂਰਾ ਸਾਨੂੰ ਬਖਸ਼ਦੇ ਆ। ਵੇਖੋ ਸਾਨੂੰ ਕੋਈ ਇੱਕ ਬੰਦਾ ਵੀ ਕਹਿ ਦੇਵੇ ਅਸੀਂ ਇਹ ਤਾਂ ਸਿਫਤਾਂ ਕਰਦੇ ਵੀ ਜਾ ਕੇ ਕੋਈ ਪੈਸਾ ਲਿਆ ਜਾਂ ਸਾਨੂੰ ਕੋਈ ਲਾਲਚ ਆ, ਨਾ ਹੀ ਕੋਈ ਦੁੱਖੀ ਲਈ ਆ, ਨਾ ਹੀ ਲੈਂਦੇ ਆ, ਨਾ ਹੀ ਵਿਕਦੇ, ਨਾ ਹੀ ਵਿਕਣਾ। ਅਸੀਂ ਗੱਲ ਕਰਨੀ ਸਿੱਧੀ ਠੋਕ ਵਜਾ। ਤੁਹਾਡੀ ਕੀ ਚੇਤਾਵਨੀ ਕੀ ਹੈ ਜੇ ਕੋਈ ਵੀ ਨਾ ਹਟਦੀ ਹੈ? ਸਾਡੀ ਚੇਤਾਵਨੀ ਇਹੋ ਹੀ ਆ ਵੀ ਭਾਈ ਜੇ ਤੇ ਤੂੰ ਨੰਗੇ ਹੋ ਕੇ ਬਣਾਉਣੀ ਆ ਵੀਡੀਓ ਤੇ ਸਿਰ ਤੋਂ ਲਾ ਦੇ ਪੱਗ, ਮੈਂ ਬਹੁਤ ਵਾਰੀ ਕਹਿਤਾ ਬਸ ਇਹੋ ਸੁਣਿਆ, ਤੇ ਜੇ ਤੂੰ ਪੱਗ ਸਿਰ ਤੇ ਬੰਨ ਕੇ ਇਦਾਂ ਦੀਆਂ ਨੰਗੀਆਂ ਵੀਡੀਓ ਵਾਇਰਲ ਕਰੇਗਾ, ਸਾਡੇ ਬੱਚਿਆਂ ਤੇ ਬਹੁਤ ਗਲਤ ਅਸਰ ਹੋਇਆ। ਲੱਗਦਾ ਸਮਝ ਜੂਏ ਗਾ ਨੂੰ? ਵੇਖੋ ਸਮਝ ਜੂ, ਚੰਗੀ ਗੱਲ ਆ। ਮੈਂ ਨੰਬਰ ਕਿੰਨੇ ਬਾਬੇ ਆਏ ਸਮਝ ਨਹੀਂ ਲੱਗੀ ਨਾ। ਬਾਬਾ ਜੀ ਵੇਖੋ, ਮੈਂ ਪਹਿਲਾਂ ਦੱਸਿਆ ਵੀ ਉਹ ਪਤਾ ਨਹੀਂ ਮੈਨੂੰ ਫੋਟੋ ਖਿਚਾ ਕੇ ਕਿਹੜਾ ਚੱਲ ਗਿਆ ਕਿਹੜਾ ਨਹੀਂ ਚੱਲ ਗਿਆ, ਮੈਂ ਫੋਟੋ ਖਿਚਾਉਣ ਨਹੀਂ ਆਉਂਦਾ। ਮੈਂ ਤੇ ਜੇ ਸਿੱਧਾ ਹੁੰਦਾ ਹਰ ਪਾਰ ਦੀ ਗੱਲ ਹੋਣੀ ਸੀ, ਪੁੱਛ ਲੈਣਾ ਸੀ ਤੂੰ ਦੀ ਪੁਆਇੰਟ ਵੀ ਹਾਂ ਭਾਈ ਤੂੰ ਕੀ ਚਾਹੁੰਦਾ, ਅਸੀਂ ਕੀ ਚਾਹੁੰਦੇ ਅਸੀਂ ਤੈਨੂੰ ਸਾਹਮਣੇ ਪੰਦਾ ਕ ਦੱਸਿਆ ਵੀ ਗੰਦ ਨਹੀਂ ਪੈਣ ਦੇਣਾ। ਬਾਬੇ ਤੁਸੀਂ ਬਾਹਰੋਂ ਆ ਕੇ ਅੱਜ ਕੱਲ੍ਹ ਤੁਹਾਡੀ ਇਹਨਾਂ ਨਾਲ ਮੈਨੂੰ ਨੰਬਰ ਹੀ ਨਹੀਂ ਮਿਲਿਆ। ਮੈਨੂੰ ਤਾਂ ਕੁੜੀ ਆ ਗਾੜੀ ਮਿਲੀ ਆ, ਕੁੜੀਆਂ ਦੋ ਤਿੰਨ ਉਹ ਰੌਲਾ ਪਾਈ ਜਾਂਦੀਆਂ ਸੀ, ਇਹਨਾਂ ਦੇ ਨੌਕਰ ਚੂੰਚਾ ਕਰਨ ਲੱਗੇ, ਮੈਂ ਵੀ ਰੌਲਾ ਨਾ ਪਾਏ, ਉਹਨੇ ਚੁੱਕ ਚੁੱਕ ਬਾਹਰ ਗਲੀ ਚ ਭਾਰਨੇ ਆ ਜਿਹੜੇ ਸਹਿਜ ਆਏ ਨਾ ਤੇ ਓਨਰ ਆ ਉਹਨਾਂ ਨਾਲ ਗੱਲ ਰਿਪੀਟ ਹੋਈ ਜਾਂਦੀ ਆ। ਦੇਖੋ ਭਾਈ ਜਿੱਦਾਂ ਆਇਆ ਆਪਾਂ ਇੱਥੇ ਆਏ ਸੀਗੇ ਕਿਉਂਕਿ ਜਦੋਂ ਇਹਨਾਂ ਨੇ ਪਿੱਛੇ ਆਪਣੀ ਜਿਹੜੀ ਨੰਗ ਪੁਣੇ ਵਾਲੀ ਵੀਡੀਓ ਵਾਇਰਲ ਕੀਤੀ ਸੀ ਨਾ, ਉਸ ਤੋਂ ਬਾਅਦ ਸਾਨੂੰ ਸੀਗਾ ਕਿ ਇਹਨਾਂ ਨੇ ਜਿੰਨੀਆਂ ਮਾਫੀਆਂ ਮੰਗੀਆਂ, ਜਿੰਨੀਆਂ ਮਿੰਨਤਾਂ ਕੀਤੀਆਂ, ਸ਼ਾਇਦ ਇਹਨਾਂ ਤੇ ਇੱਕ ਵਾਰੀ ਤਰਸ ਕਰਕੇ ਵੇਖ ਲੈਣਾ ਚਾਹੀਦਾ, ਪਰ ਕਿਉਂਕਿ ਉਹਨਾਂ ਨੇ ਕੋਈ ਇਦਾਂ ਦੀ ਹਰਕਤ ਨਹੀਂ ਛੱਡੀ, ਇਹਦੇ ਕਰਕੇ ਸਿੱਖਾਂ ਦਾ ਸਿਰ ਜਿਹੜਾ ਨਾ ਚੁੱਕੇ, ਇਹਨਾਂ ਬੰਦਿਆਂ ਨੇ ਦੁਬਾਰੇ ਉੱਤੇ ਵੀਡੀਓ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਹੁਣ ਇਹ ਕੀ ਕਰਦੇ, ਆਪਣੇ ਆਪ ਨੂੰ ਸੈਲੀਬ੍ਰਿਟੀ ਸਮਝਣ ਲੱਗ ਪਏ ਆ, ਕਈ ਲੁਚਪੁਣੇ ਵਾਲੇ ਬੰਦੇ ਜਿਨ੍ਹਾਂ ਦੇ TRP ਹਾਈਟ ਕਰਨ ਦੇ ਲਈ ਉਹ ਇਹਨਾਂ ਦੀਆਂ ਇੰਟਰਵਿਊਆਂ ਪੋਡਕਾਸਟ ਕਰਦੇ ਫਿਰਦੇ ਆ, ਉਹਨਾਂ ਸਾਰਿਆਂ ਦੇ ਟਰੈਕਟਰ ਦੇ ਉੱਤੇ ਦੇਖੋ ਮੈਨੂੰ ਇੱਥੇ ਕੋਈ ਸਰਟੀਫਿਕੇਟ ਦੇਣ ਨਹੀਂ ਆਏ ਆ। ਸਮੱਸਿਆ ਇਹ ਹੈਗੀ ਹੈ ਕਿ ਇਹ ਬੰਦਾ ਸਿਰ 'ਤੇ ਸਿੱਖਾਂ ਵਾਲੀ ਪੱਗ ਬੰਨਦਾ ਤੇ ਆਪਣੀ ਜਨਾਨੀ ਲਈ ਨੁਮਾਇਸ਼ ਲਾ ਕੇ ਸਾਡਾ ਸੈਲੀਬ੍ਰਿਟੀ ਬਣ ਕੇ ਸਾਡੀ ਬੇਇੱਜ਼ਤੀ ਕਰਾਉਂਦਾ। ਆਪਾਂ ਇਹੋ ਜਿਹੇ ਘਟੀਆ ਬੰਦੇ ਦੇ ਸਿਰ 'ਤੇ ਪੱਗ ਨਹੀਂ ਦੇਖਣਾ ਚਾਹੁੰਦੇ, ਜਿਹੜੀ ਸਿੱਧੀ ਜਿਹੜੀ ਗੱਲ ਆ। ਹੁਣ ਇਹ ਜਦੋਂ ਇੱਥੇ ਆਈਏ ਇਹ ਆਪਣੀ ਜਨਾਨੀਆਂ ਜਾਂ ਭੈਣਾਂ ਮੂਹਰੇ ਕਰ ਦਿੰਦਾ, ਜਿਹਦੇ ਕਰਕੇ ਸਾਨੂੰ ਸਾਰਿਆਂ ਨੂੰ ਸਮੱਸਿਆ ਆਉਂਦੀ ਹੈ ਕਿਉਂਕਿ ਜਨਾਨੀ ਕੋਈ ਐਲੀਗੇਸ਼ਨ ਲਾ ਸਕਦੀ ਆ, ਇਸ ਕਰਕੇ ਸਾਨੂੰ ਆਪਣੇ ਕੈਮਰੇ ਖੋਲ੍ਹਣੇ ਪੈਂਦੇ ਆ। ਉੱਥੋਂ ਅੰਦਰ ਇਹ ਪਿੱਟਣ ਲੱਗ ਪੈਂਦੇ ਆ ਕਿ ਤੁਹਾਡੇ ਕੋਲ ਹੋਰ ਬੜੇ ਮਸਲੇ, ਤੁਸੀਂ ਉਹਨਾਂ ਨੂੰ ਦੇਖੋ ਮਸਲੇ ਸਾਡੇ ਕੋਲ ਭਾਵੇਂ ਹਜ਼ਾਰ ਹੋਵੇ ਪਰ ਇਹ ਵੀ ਸਾਡਾ ਮਸਲਾ ਆ। ਇਸ ਬੰਦੇ ਨੂੰ ਅਸੀਂ ਚਾਹੁੰਦੇ ਹਾਂ ਕਿ ਜੇ ਇਹਨੇ ਸਿੱਖੀ ਸਰੂਪ 'ਚ ਰਹਿਣਾ ਆ ਤੇ ਵੀਡੀਓ ਨਹੀਂ ਬਣਾ ਕੇ ਪਾਊਗਾ, ਜੇ ਵੀਡੀਓ ਬਣਾ ਕੇ ਪਾਊਗਾ ਤਾਂ ਸਿੱਖੀ ਸਰੂਪ 'ਚ ਨਹੀਂ ਰਹੂਗਾ, ਦੋਨੋਂ 'ਚ ਇੱਕ ਚੀਜ਼ ਹੋਣੀ। ਉਹਨਾਂ ਉੱਥੇ ਤੁਸੀਂ ਪਹੁੰਚੇ ਹੋ, ਉਹਨਾਂ ਦਾ ਇਲਜ਼ਾਮ ਪਹਿਲਾਂ ਸੀਗਾ ਕਿ ਬਈ ਅਸੀਂ ਜੋ ਵੀ ਵੀਡੀਓ ਬਣਾਈ ਅਸੀਂ ਮਾਫੀ ਮੰਗ ਲਈ ਹੈਗੀ, ਫਿਰ ਦੁਬਾਰਾ ਉਸ ਚੀਜ਼ ਦਾ ਵਿਵਾਦ ਹੁਣ ਖੜਾ ਕਰਨਾ? ਭਾਈ ਵੇਖੋ, ਵਾਰ ਵਾਰ ਆਪਾਂ ਇੱਕੋ ਸਵਾਲ ਦਾ ਜਵਾਬ ਦਿੰਦੇ ਚੰਗੇ ਨਹੀਂ ਲੱਗਦੇ। ਸਾਡਾ ਮਕਸਦ ਆ ਵੀ ਜਿਹੜਾ ਆਈਡੀਆਂ ਦੇ ਉਹਨਾਂ ਨੇ ਗੰਦ ਪਾਇਆ ਜਾਂ ਯੂਟਿਊਬ ਤੇ ਜਾਂ ਇੰਸਟਾਗ੍ਰਾਮ ਤੇ ਜਾਂ ਸਨੈਪਚੈਟ ਤੇ, ਅਸੀਂ ਉਹ ਸਾਰਾ ਕੁਝ ਡਿਲੀਟ ਕਰਾਉਣਾ, ਠੀਕ ਹੈ? ਜੇ ਉਹਨੇ ਸਿਰ ਤੇ ਪੱਗ ਰੱਖਣੀ ਆ ਤੇ, ਜੇ ਨਹੀਂ ਰੱਖਣੀ ਸਾਡੇ ਲੋਕ ਭਾਵੇਂ ਪੁਲਿਸ ਪ੍ਰਸ਼ਾਸਨ ਸਾਰਾ ਸੱਦ ਲਏ ਤੇ ਸਾਰਿਆਂ ਨੇ ਸੱਦ ਕੇ ਵਿੱਚ ਸਾਡੇ ਨਾਲ ਗੱਲ ਕਰ ਲਈ ਵੀ ਮੈਂ ਭਾਈ ਗੰਦ ਪਾਉਣਾ, ਅਸੀਂ ਕਹਾਂਗੇ ਭਾਈ ਫਿਰ ਪੱਗ ਸਾਡੀ ਮੋੜ ਦੇ, ਸਾਡੇ ਨਾਲ ਨੰਗਾ ਹੋ ਕੇ ਨੱਚ, ਸਾਨੂੰ ਕੋਈ ਮਤਲਬ ਨਹੀਂ ਤੇਰੇ ਨਾਲ, ਠੀਕ ਹੈ? ਪਰ ਜੇ ਸਿਰ ਤੇ ਪੱਗ ਰੱਖ ਕੇ ਗੰਦ ਪਾਇਆ, ਅਸੀਂ ਥਾਣੇ 'ਚ ਖਲੋ ਕੇ ਗੱਲ ਕਹਿ ਰਹੇ ਹਾਂ, ਅਸੀਂ ਅੰਦਰੋਂ ਧੂ ਲੈਣਾ, ਕਿੰਨੇ ਦੇ ਲੁਕੂਗਾ? ਭਾਵੇਂ ਸਾਡੇ ਤੇ ਪਰਚਾ ਹੋਵੇ, ਜੇਲ੍ਹ ਜਾਣਾ ਪਵੇ, ਬਥੇਰੇ ਜਾਣੇ ਅਸੀਂ, ਇੱਕ ਜਣਾ ਚੱਲ ਜਾਂਗੇ ਜੇਲ੍ਹ 'ਚ, ਕੋਈ ਫਰਕ ਨਹੀਂ ਪੈਣਾ, ਪਰ ਅਸੀਂ ਅੰਦਰੋਂ ਕੱਢ ਲੈਣਾ ਜੇ, ਫਿਰ ਭਾਵੇਂ ਕੁੜੀਆਂ ਚੀਕਣ ਤੇ ਭਾਵੇਂ ਚੀਕਣ ਬੰਦੇ, ਠੀਕ ਆ? ਅਸੀਂ ਵਾਰ ਵਾਰ ਕੋਈ ਗੱਲ ਨਹੀਂ ਕਰਦੇ, ਸਾਨੂੰ ਚੰਗਾ ਨਹੀਂ ਲੱਗਦਾ। ਐਸ ਐਚ ਓ ਸਾਹਿਬ ਨੇ ਇਹ ਗੱਲ ਦਾ ਸਾਨੂੰ ਵਿਸ਼ਵਾਸ ਦਵਾਇਆ ਵੀ ਤੁਸੀਂ ਸਾਨੂੰ 3 ਦਿਨ ਦਿਓ, ਅਸੀਂ 3 ਦਿਨਾਂ ਦੇ ਵਿੱਚ ਕਾਰਵਾਈ ਵੀ ਕਰਾਂਗੇ ਤੇ ਉਹਨੂੰ ਸੱਦਾਂਗੇ ਵੀ ਤੇ ਪ੍ਰਸ਼ਾਸਨ ਨੂੰ ਇੱਥੇ ਭਾ ਕੇ ਵਿੱਚ ਮੀਟਿੰਗ ਕਰਾਈ ਜਾਊਗੀ ਤੁਹਾਡੀ, ਤੁਸੀਂ ਕੀ ਚਾਹੁੰਦੇ ਆ ਅਗਲੇ ਦੀ ਗੱਲ ਸੁਣਾਂਗੇ। ਦੇਖੋ ਜੇ 3 ਦਿਨਾਂ 'ਚ ਪੁਲਿਸ ਇਸ 'ਤੇ ਕਾਰਵਾਈ ਕਰਦੀ, ਵੈਸੇ ਤੇ ਕਰੂਗੀ, ਜੇ ਤੱਕ ਮੈਨੂੰ ਲੱਗਦਾ ਨਾ ਕਰੂਗੀ ਤੇ ਅਸੀਂ ਕਿਹੜਾ ਮਰ ਗਏ ਆ, ਫਿਰ ਆ ਜਾਵਾਂਗੇ, ਖਾਲਸਾ ਤੇ ਪ੍ਰਗਟ ਹੁੰਦਾ। ਅੱਜ ਆਉਣ ਦਾ ਕੀ ਵੱਡਾ ਕਾਰਨ ਕੀ?
ਉਹਨਾਂ ਨੂੰ ਅਸੀਂ ਦੱਸਦੇ ਹਾਂ ਵੀ ਭਾਈ ਵੇਖ ਲਓ ਲੱਭਦੇ ਹੀ ਲੈਣਾ ਹੀ ਆ। ਵੇਖੋ ਸਿੱਧੀ ਗੱਲ ਆ, ਜਦੋਂ ਨਿਹੰਗ ਸਿੰਘ ਤੇ ਪੁਲਿਸ ਵਾਲੇ ਜਦੋਂ ਕਿਸੇ ਨੂੰ ਲੱਭਣ ਦੇ ਆਉਂਦੇ ਨਾ, ਭਾਵੇਂ ਬੰਦਾ ਪਤਾਲ ਚ ਲੁਕ ਜੇ, ਇਹ ਲੱਭ ਹੀ ਲੈਂਦੇ ਆ। ਠੀਕ ਆ, ਜੇ ਕਿਸੇ ਨਾਲ ਪਿਆਰ ਹੈ ਨਾ, ਭਾਵੇਂ ਉਹ ਦਾਗ ਤੁਰਿਆ ਫਿਰੇ ਸਾਡੇ ਘਰੀ ਮੁੱਛਾਂ ਮਰੋੜੇ, ਅਸੀਂ ਤਾਂ ਵੀ ਕੁੱਕ ਨੀ ਕਹਿੰਦੇ, ਪਰ ਜਦੋਂ ਸਾਡੇ ਸਿਰ ਚੜਨ ਲੱਗਦਾ ਭਾਈ ਸਾਨੂੰ ਲਾਉਣਾ ਵੀ ਆਉਂਦਾ। ਅੱਛਾ, ਦੁਕਾਨ ਦੇ ਅੰਦਰ ਗਏ, ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦਾ ਕੀ ਰਿਐਕਸ਼ਨ ਰਿਹਾ? ਰਿਐਕਸ਼ਨ ਉਹਨਾਂ ਦਾ ਇਹੀ ਵੀ ਵੇਖੋ ਉਹ ਆਪਣੇ ਆਪ ਨੂੰ ਸੱਚੇ ਸਾਬਤ ਕਰ ਰਹੇ ਆ। ਉਹ ਕਹਿੰਦੇ ਤੁਸੀਂ ਆਪਣੇ ਵੇਖੋ, ਦੇਖੋ ਜੇ ਤੁਸੀਂ ਸਿੱਖਾਂ ਦੇ ਘਰਾਂ ਜੰਮੇ ਆ, ਸਿਰਾਂ ਤੇ ਪੱਗਾਂ ਬੰਨੀਆਂ, ਤੇ ਫਿਰ ਤੁਸੀਂ ਸਿਖਾਰਿਆਂ ਦਾ ਹਿੱਸਾ ਹੀ ਆ, ਤੁਸੀਂ ਕਿਹੜਾ ਨਹੀਂ ਹਿੱਸਾ? ਫਿਰ ਤੁਸੀਂ ਸਾਨੂੰ ਕਿਉਂ ਬਦਨਾਮ ਕਰਦੇ ਆ? ਸਾਡਾ ਕੀ ਕਸੂਰ ਆ? ਅਸੀਂ ਵੀ ਲੋਕਾਂ ਸਿਰ ਸਮਾਜ ਦੇ ਸਿੱਖ ਉੱਚੇ ਉੱਚਾ ਕਰਕੇ ਤੁਰਨਾ, ਅਸੀਂ ਲੋਕਾਂ ਨੂੰ ਕੀ ਦੱਸੀਏ ਵੀ ਆ ਸਾਡੇ ਭੈਣ ਭਰਾ ਜਿਹੜੇ ਨੰਗੇ ਹੋ ਕੇ ਨੱਚਣ ਡੇ ਆ, ਸਾਨੂੰ ਸ਼ਰਮ ਆਉਂਦੀ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਉਹਦੀ ਭੈਣ ਵੀ ਇੰਨਾ ਮਤਲਬ ਬਸ ਲੋਕੀ ਕਰਦੀ ਪਈ, ਉਹ ਕਹਿੰਦੀ ਤੁਹਾਨੂੰ ਬੋਲਣਾ ਨਹੀਂ ਆਉਂਦਾ। ਨਿਹੰਗ ਸਿੰਘਾਂ ਦੀ ਬੋਲੀ ਖਰੜੀ ਹੁੰਦੀ ਆ, ਅਸੀਂ ਮਾਝੇ ਵਾਲੇ ਆ, ਤੇ ਮਾਝੇ ਵਾਲੇ ਦੀ ਬੋਲੀ ਵੈਸੇ ਜਿਹੜੀ ਉਹ ਖੜਕਵੀਂ ਹੁੰਦੀ ਆ, ਕਰਕੇ ਅਗਲੇ ਬੰਦੇ ਨੂੰ ਲੱਗਦਾ ਵੀ ਸ਼ਾਇਰ ਸਾਨੂੰ ਮੰਦਾ ਚੰਗਾ ਬੋਲਦੇ ਆ। ਇਹ ਸਾਡੀ ਆਵਾਜ਼ ਹੀ ਇਦਾਂ ਦੀ ਹੈ, ਜੇ ਆਵਾਜ਼ ਨਾ ਇਦਾਂ ਦੀ ਹੁੰਦੀ ਨਾ, ਬਿਲਕੁਲ ਤੇ ਸਮੇਂ ਦੇ ਵੱਡੇ ਵੱਡੇ ਹਾਕਮ ਧੱਕੇ ਨਹੀਂ ਜਾਣੇ। ਫਿਰ ਮੇਰਾ ਵੀ ਸਵਾਲ ਆਵੇ, ਤੁਸੀਂ ਇਹਦੇ ਫੋਨ ਤੇ ਗੱਲਬਾਤ ਕੀਤੀ, ਫੋਨ ਨਹੀਂ ਚੱਕਦਾ, ਹੁਣ ਤੁਸੀਂ ਦੁਕਾਨ ਤੇ ਗਏ? ਨਹੀਂ, ਮੇਰੇ ਨਾਲ ਫੋਨ ਤੇ ਦੀ ਗੱਲ ਨਹੀਂ ਹੋਈ, ਨਾ ਉਹਦਾ ਨੰਬਰ ਹੀ ਮੇਰੇ ਕੋਲ ਆਇਆ। ਮੈਂ ਸਵੇਰ ਦੀ ਤਕਰੀਬਨ 8:30 ਵਜੇ ਦੀ ਇੱਕ ਵੀਡੀਓ ਜਾਰੀ ਕੀਤੀ ਸੀ, ਬਾਅਦ ਜਿੰਦਾ ਸਾਹਿਬ ਉਹਨਾਂ ਨੂੰ ਫੋਨ ਕੀਤਾ ਵੀ ਮੈਂ ਜਲੰਧਰ ਆ ਰਿਹਾ, ਮੈਨੂੰ ਤਾਂ ਐਡਰੈਸ ਦਿਓ, ਮੈਨੂੰ ਨਹੀਂ ਪਤਾ। ਮੈਂ ਉਹਦੇ ਤੇ ਇਹ ਬੋਲਿਆ, ਵੀਡੀਓ ਅਜੇ ਵੀ ਪਈ ਉੱਤੇ ਇੰਸਟਾਗ੍ਰਾਮ ਦੇ ਉੱਤੇ ਆਫੀਸ਼ੀਅਲ ਮਾਨ ਸਿੰਘ ਕਾਲੀ ਹੈ, ਉਹਦੇ ਤੇ ਮੈਂ ਇਹ ਗੱਲ ਕਹੀ ਵੀ ਭਾਈ ਜੇ ਕਿਸੇ ਭੈਣ ਭਰਾ ਕੋਲ ਇਹਨਾਂ ਦਾ ਨੰਬਰ ਹੈਗਾ ਉਹ ਨੰਬਰ ਮੈਨੂੰ ਦੇ ਦਿਓ, ਮੈਨੂੰ ਜਾਣਾ ਨਾ ਪਵੇ। ਠੀਕ ਹੈ, ਕੋਈ ਮੈਂ ਬਹੁਤ ਜ਼ਿਆਦਾ ਬਿਜ਼ੀ ਸੀ, ਤੇ ਮੈਂ ਕਿਹਾ ਵੀ ਜੇ ਫੋਨ ਤੇ ਗੱਲ ਹੋ ਜਾਂਦੀ ਆਪਾਂ ਫੋਨ ਤੇ ਗੱਲ ਨਿਬੇੜ ਦਿੰਦੇ ਹਾਂ ਵੀ ਭਾਈ ਗਾਂ ਤੋਂ ਇਹ ਕੰਮ ਨਾ ਕਰੀ, ਪਰ ਉਹਦਾ ਨੰਬਰ ਮੈਨੂੰ ਕਿਤੇ ਨਹੀਂ ਮਿਲਿਆ। ਤੇ ਫਿਰ ਮੈਂ ਆਪਣੀ ਜ਼ਿੰਮੇਵਾਰੀ ਸਮਝਦਾ ਆਇਆ ਇੱਥੇ ਪਹੁੰਚਿਆ, ਬਾਣਾ ਪਾ ਕੇ ਅਸੀਂ ਘਰਾਂ 'ਚ ਨਹੀਂ ਬਹਿਣਾ। ਇਹ ਬਾਣਾ ਜਦੋਂ ਧਾਰਨ ਕਰੀਦਾ ਨਾ, ਅਸਲ ਵਿੱਚ ਉਦੋਂ ਹੀ ਘਰ ਪੁੱਤਰ ਅੱਗੇ ਜਾਂਦਾ ਬੰਦਾ, ਇਹ ਪੰਥ ਦਾ ਆ ਜਾਂਦਾ ਵਾ। ਜੇ ਪੰਥ 'ਚ ਰਹਿ ਕੇ ਆਪਾਂ ਆਪਣੀ ਨਸਲ ਨੂੰ ਸੁਧਾਰ ਨਹੀਂ ਸਕਦੇ, ਤਾਂ ਫਿਰ ਆਪਾਂ ਕਦੇ ਨਿਹੰਗ ਸਿੰਘ ਨਿਹੰਗ ਸਿੰਘ ਨਿਸ਼ਕਾਮ ਸੇਵਾਦਾਰ ਹੁੰਦੇ ਆ, ਤੇ ਪੰਥ ਦੀ ਚੜ੍ਹਦੀ ਕਲਾ ਬਾਤ ਤੇ ਸਦਾ ਤਤਪਰ ਰਹਿੰਦੇ ਆ। ਸੁਨੇਹਾ ਵੇਖੋ, ਜਿੰਦਾ ਸਾਹਿਬ ਨੇ ਵੀ ਉੱਥੇ ਦੱਸ ਦਿੱਤਾ, ਅਸੀਂ ਵੀ ਦੱਸ ਦਿੰਦੇ ਹਾਂ, ਜੇ ਪੁਲਿਸ ਪ੍ਰਸ਼ਾਸਨ ਕਰੂਗੀ ਕੋਈ, ਠੀਕ ਆ, ਨਾ ਕਰੂਗੀ ਤਾਂ ਫਿਰ ਮਾਨ ਸਿੰਘ ਕਾਲੀ ਤੇ ਪ੍ਰਗਟ ਹੋ ਹੀ ਜਾਂਦਾ, ਕਿਉਂਕਿ ਮੇਰਾ ਤਾਂ ਰਿਕਾਰਡ ਬੋਲਦਾ ਮੈਂ ਜਿਹਦੇ ਨਾਲ ਵਚਨ ਕੀਤਾ ਫਿਰ ਮੈਂ ਉੱਥੇ ਪਹੁੰਚਿਆ ਹੀ ਹਾਂ। ਠੀਕ ਆ, ਵੀ ਜਿਹੜਾ ਪਿਆਰ ਨਾ ਆਉਂਦਾ ਉਹਨੂੰ ਸਤਿਕਾਰ ਦਿੰਦੇ ਆ, ਤੇ ਜਿਹੜਾ ਹੰਕਾਰ ਨਾ ਆਉਂਦਾ ਸਾਡੇ ਲੋਕ ਭਾਵੇਂ ਜ਼ਿਲ੍ਹੇ ਦੀ ਪੁਲਿਸ ਲਾ ਲਏ, ਫਿਰ ਜੇ ਕੁੱਟਣ ਦੇ ਆਏ ਤਾਂ ਫਿਰ ਛੁੱਟੀ ਦੇਣਾ। ਅੱਛਾ, ਪਹਿਲਾਂ ਵੀ ਉਹਨਾਂ ਦੇ ਦੁਕਾਨ ਦੇ ਵਿੱਚ ਜਿਹੜਾ ਹੈਗਾ ਉਹ ਨਿਹੰਗ ਸਿੰਘ ਆਏ? ਉਹ ਬਾਈ, ਮੇਰਾ ਸਵਾਲ ਸੁਣੋ, ਉਹ ਕਹਿੰਦੇ ਨੇ ਕਿ ਬਈ ਪਹਿਲਾਂ ਆਏ ਸੀਗੇ, ਉਹਨਾਂ ਨੇ ਪੈਸੇ ਮੰਗੇ, ਉਸ ਤੋਂ ਬਾਅਦ ਉਸਨੇ ਵੀਡੀਓ ਵੀ ਇੱਕ ਵੀਡੀਓ ਜਾਰੀ ਕੀਤੀ। ਜਿੱਦਣ ਨਾ ਮੇਰੀ ਇੱਕ ਵਾਰ ਸੁਣੋ, ਮੇਰਾ ਇੱਕ ਵੀ ਕੋਈ ਚੀਜ਼ ਕਿਸੇ ਦੇ ਕੋਲੋਂ ਪ੍ਰੂਫ ਦੇ ਦਿਓ, ਇੱਕ ਬੰਦੇ ਕੋਲ ਮੈਂ ਜਿੰਨੇ ਕੰਮ ਕੱਢਿਆ, ਇੱਕ ਬੰਦਾ ਕਹਿ ਦੇ ਵੀ 1 ਰੁਪਈਆ ਲਿਆ ਮੈਂ 1 ਲੱਖ ਦਊਂਗਾ। ਠੀਕ ਆ, ਮੈਂ ਨਾ 1 ਰੁਪਈਆ ਕਿਸੇ ਕੋਲ ਲਿਆ ਤੇ ਨਾ ਮੈਂ ਲੈਣਾ। ਉਹਨੂੰ ਬਦਬਖਤ ਨੂੰ ਇਹ ਗੱਲ ਦੱਸਦੀ ਵੀ ਮੈਨੂੰ ਮਾਨ ਸਿੰਘ ਕਾਲੀ ਕਹਿੰਦੇ ਆ, ਪੰਥ ਬੁੱਢਾ ਦਲ ਜਿਹੜਾ ਪੰਥ ਪਾਤਸ਼ਾਹ ਜਿਹਨਾਂ ਨੂੰ ਆਖਿਆ ਜਾਂਦਾ, ਅਸੀਂ ਉਹਨਾਂ ਦੇ ਵਾਰਸ ਹਾਂ। ਠੀਕ ਆ, ਤੇ ਨਿਹੰਗ ਸਿੰਘ ਰਾਜੇ ਹੁੰਦੇ, ਨਿਹੰਗ ਸਿੰਘ ਮੰਗਤੇ ਨਹੀਂ ਹੁੰਦੇ, ਜਿਹੜੇ ਮੰਗਦੇ ਉਹ ਨੰਗ ਸਿੰਘ ਹੁੰਦੇ, ਨਿਹੰਗ ਸਿੰਘ ਨਹੀਂ ਹੁੰਦੇ। ਠੀਕ ਆ, ਅਸੀਂ ਪੈਸੇ ਨਹੀਂ ਮੰਗਦੇ, ਅਸੀਂ ਇਹ ਗੱਲ ਕਹਿੰਦੇ ਹਾਂ ਅਸੀਂ ਧੱਕਾ ਨਹੀਂ ਕਰ ਦੇਣਾ ਪੰਜਾਬ ਦੇ ਵਿੱਚ ਜਿਹੜਾ ਨਸ਼ੇ ਤੋਂ ਵੱਧ ਅੱਜ ਇਹ ਲੋਕ ਜਿਹੜਾ ਆਹ ਕੰਮ ਸੋਸ਼ਲ ਮੀਡੀਆ ਦੇ ਉੱਤੇ ਗੰਦ ਪਾ ਰਹੇ ਆ, ਉਹਨਾਂ ਨਸ਼ੇ ਨਾਲ ਬਰਬਾਦ ਨਹੀਂ ਹੋ ਰਹੀ ਜਵਾਨੀ। ਤੁਹਾਨੂੰ ਪਤਾ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿਹੜੇ ਬੱਚੇ ਆ ਇਹਨਾਂ ਨਸਲਾਂ ਪੈਦਾ ਕਰਨ ਜੋਗੇ ਰਹਿਣੇ ਨਹੀਂ। ਸਮੇਂ ਤੋਂ ਪਹਿਲਾਂ ਜਿਹੜੇ ਬੂਟੇ ਨੂੰ ਜ਼ਿਆਦਾ ਖਾਦ ਪੈ ਜੂਗੀ ਉਹਨੇ ਤਾਂ ਸੜ ਜਾਣਾ। ਖਾਦ ਵੀ ਸਮੇਂ ਨਾਲ ਪਵੇ ਨਾ ਤੇ ਫਿਰ ਹੀ ਉਹ ਫੁੱਲ ਬੂਟਾ ਵਾਧਾ ਫੁੱਲਦਾ ਵਾ, ਤੇ ਜਦੋਂ ਉਹਨੂੰ ਜ਼ਿਆਦਾ ਖਾਦ ਪੈਣ ਲੱਗ ਪਏ ਉਹ ਸੜ ਵੀ ਜਾਂਦਾ। ਅੱਜ ਆਪਣੇ ਬੱਚਿਆਂ ਨੂੰ ਆਪਾਂ ਖਤਮ ਕਰਦੇ ਪਏ ਆ, ਭਾਵੇਂ ਹਿੰਦੂ ਭਰਾ ਹੋਵੇ, ਭਾਵੇਂ ਮੁਸਲਮਾਨ ਹੋਵੇ, ਭਾਵੇਂ ਇਸਾਈ ਹੋਵੇ, ਉਹ ਸਾਰਿਆਂ ਦਾ ਫਰਜ਼ ਬਣਦਾ ਵੀ ਇਸ ਚੀਜ਼ ਦੀ ਰੋਕਥਾਮ ਵਾਸਤੇ ਤਤਪਰ ਆਵੇ। ਅੱਛਾ, ਹੁਣ ਆਖਰ ਦੇ ਵਿੱਚ ਗੱਲ ਕਿੱਥੇ ਮੁੱਕਦੀ ਆ, ਕੀ ਤੁਸੀਂ ਚਾਹੁੰਦੇ ਹੈਗੇ? ਅਸੀਂ ਇਹੋ ਚਾਹੁੰਦੇ ਆ ਬੰਦੇ ਦਾ ਪੁੱਤ ਬਣ ਜਾਏ, ਨਹੀਂ ਤੇ ਫਿਰ ਸਾਨੂੰ ਪੜਾਉਣਾ ਆਉਂਦਾ। ਠੀਕ ਆ, ਅਸੀਂ ਔਰ ਕੋਲ ਥਾਣੇ 'ਚ ਕਰਕੇ ਗੱਲ ਕਹਿਣ ਡਿਆ ਵੀ ਜੇ ਤੇ ਇੱਥੇ ਬਹਿ ਕੇ ਸਾਡੇ ਨਾਲ ਥਾਣੇ 'ਚ ਹੀ ਬਹਿ ਜੇ, ਆ ਕੇ ਮੀਟਿੰਗ ਕਰ ਲਏ ਸਾਡੇ ਨਾਲ ਬਹਿ ਕੇ ਰਾਬਤਾ ਕਰ ਲੂਗਾ, ਚੰਗੀ ਗੱਲ ਆ, ਅਸੀਂ ਕਿਸੇ ਨੂੰ ਕੁੱਟ ਮਾਰ ਕੇ ਕੋਈ ਫੇਮ ਨਹੀਂ ਖੱਟਣੀ। ਠੀਕ ਆ, ਜਿੰਨਾ ਜੇਲ੍ਹਾਂ ਵੇਲੀਆਂ ਸੀ ਇਸ ਤਾਂ ਵੇਖ ਲਏ ਉਹਨਾਂ ਨੇ ਫੇਮ ਕੀ ਖੱਟਣਾ। ਠੀਕ ਆ, ਜਿਨ੍ਹਾਂ ਦੇ ਵੱਡ ਵਡੇਰੇ ਜੇਲ੍ਹਾਂ ਕੱਟ ਗਈਆਂ ਹੋਣ ਜਾਂ ਕੁਰਬਾਨੀਆਂ ਦਿੱਤੀਆਂ ਹੋਣ ਨਾ, ਉਹ ਇਹਨਾਂ ਚੀਜ਼ਾਂ ਦੀ ਪਰਵਾਹ ਨਹੀਂ ਕਰਦੇ, ਬਚਨਬੱਧ ਹੁੰਦੇ ਆ ਉਹ। ਅਸੀਂ ਬਚਨਬੱਧ ਆ, ਅਸੀਂ ਆਪਣੇ ਵਚਨ ਦੇ, ਸਾਨੂੰ ਅਰੋੜਾ ਖਰੀਦ ਕੇ ਵਿਖਾਵੇ, ਭਾਵੇਂ ਆਪਣਾ ਸਾਰਾ ਪਲਾਂਟ ਲਾ ਦੇਵੇ, ਜੋ ਵੀ ਹੈਗਾ ਸਾਰਾ ਕੁਝ ਲਾ ਕੇ ਦਾਅ ਤੇ ਕਹੇ ਮਾਲ ਖਰੀਦ ਲਵੇ, ਦੁਨੀਆਂ ਦਾ ਕੋਈ ਪੈਦਾ ਨਹੀਂ ਆ ਜਿਹੜਾ ਮੈਨੂੰ ਖਰੀਦ ਲਊਗਾ। ਮੈਂ ਸਿਰ ਪਿਆਰ ਨਾਲ ਖਰੀਦਿਆ ਜਾਂਦਾ, ਮਾਇਆ ਨਾਲ ਨਹੀਂ ਖਰੀਦਿਆ ਜਾਂਦਾ, ਤੇ ਪਿਆਰ ਨਾਲ ਮੈਨੂੰ ਜਿਹੜਾ ਵੀ ਆਵਾਜ਼ ਮਾਰੂਗਾ, ਭਾਵੇਂ ਹਿੰਦੂ ਭਰਾ ਹੋਵੇ, ਭਾਵੇਂ ਮੁਸਲਮਾਨ ਹੋਵੇ, ਭਾਵੇਂ ਇਸਾਈ ਹੋਵੇ, ਮੈਂ ਉਹਦੇ ਨਾਲ ਤਤਪਰ ਖੜਦਾ ਹਾਂ, ਮੇਰਾ ਰਿਕਾਰਡ ਬੋਲਦਾ। ਠੀਕ ਆ ਜੀ, ਬਸ ਇੰਨਾ ਹੀ ਕਹਿਣਾ, ਸੁਨੇਹਾ ਲਾ ਦਿਓ ਬੰਦੇ ਦਾ ਪੁੱਤ ਬਣ ਕੇ ਸਾਡੇ ਨਾਲ ਰਾਬਤਾ ਕਰ ਲਈ। ਹਾਲਾਂਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਦੋਂ ਇੱਕ